ਰਾਸ਼ਟਰੀ ਜਨਤਾ ਦਲ ਦੇ ਮੁਖੀ ਲਾਲੂ ਪ੍ਰਸ਼ਾਦ ਯਾਦਵ ਸੋਮਵਾਰ ਨੂੰ ਦੁਪਹਿਰ ਰਾਂਚੀ ਦੇ ਹੋਟਵਾਰ ਸਥਿਤ ਬਿਰਸਾ ਮੁੰਡਾ ਕੇਂਦਰੀ ਜੇਲ੍ਹ ਵਿੱਚੋਂ ਰਿਹਾ ਹੋ ਗਿਆ। ਉਹਨਾਂ ਨੂੰ 25,000 ਦੇ ਦੋ ਨਿੱਜੀ ਮੁਚਲਕਿਆਂ ਤੇ ਜ਼ਮਾਨਤ ਦਿੱਤੀ ਗਈ ਹੈ। ਜੇਲ੍ਹ ਵਿੱਚੋਂ ਨਿਕਲਣ ਤੋਂ ਬਾਅਦ ਲਾਲੂ ਨੇ ਆਪਣੀ ਪਹਿਲੀ ਪ੍ਰਤੀਕਿਰਿਆ ਵਿੱਚ ਲੋਕਪਾਲ ਕਾਨੂੰਨ ਨੂੰ ਦੇਸ਼ ਲਈ ਖਤਰਨਾਕ ਦੱਸਿਆ। ਜ਼ਿਕਰਯੋਗ ਹੈ ਕਿ ਸਮਾਜਿਕ ਕਾਰਕੁਨ ਅੰਨਾ ਹਜ਼ਾਰੇ ਲੋਕਪਾਲ ਬਿੱਲ ਦੀ ਮੰਗ ਨੂੰ ਲੈ ਕੇ ਰਾਲੇਗਨ ਸਿੱਧੀ ਵਿੱਚ ਭੁੱਖ ਹੜਤਾਲ ਉੱਤੇ ਬੈਠੇ ਨੇ। ਜੇਲ੍ਹ ਤੋਂ ਬਾਹਰ ਆਉਣ ਤੋਂ ਬਾਅਦ ਲਾਲੂ ਨੇ ਪਾਰਟੀ ਵਰਕਰਾਂ ਦਾ ਧੰਨਵਾਦ ਕੀਤਾ। ਉਹਨਾਂ ਕਿਹਾ ਹੈ ਕਿ 2014 ਦੀਆਂ ਆਮ ਚੋਣਾਂ ਵਿੱਚ ਫਿਰਕੂ ਤਾਕਤਾਂ ਨੂੰ ਸੱਤਾ ਤੋਂ ਦੂਰ ਕਰਨ ਲਈ ਉਹ ਦੇਸ਼ ਭਰ ਵਿੱਚ ਘੁੰਮਣਗੇ। ਉਹਨਾਂ ਕਿਹਾ ਕਿ ਉਹ ਦੇਸ਼ ਵਿੱਚ 1947 ਦੇ ਹਾਲਾਤ ਨਹੀਂ ਹੋਣ ਦੇਣਗੇ। ਇਸ ਤੋਂ ਇਲਾਵਾ ਉਹਨਾਂ ਕਿਹਾ ਕਿ ਉਹਨਾਂ ਨੂੰ ਨਿਆਂਪਾਲਿਕਾ ਉੱਤੇ ਪੂਰਾ ਭਰੋਸਾ ਸੀ। ਭਾਰਤ ਟੁੱਟੇਗਾ ਜਾਂ ਭਾਰਤ ਰਹੇਗਾ, ਜੋ ਦੰਗਲ ਹੋਣੇ ਵਾਲਾ ਹੈ 14 ਮਈ, ਹਮ ਆਪ ਲੋਗੋਂ ਸੇ ਮਿਲੇਂਗੇ ਔਰ ਮੇਰਾ ਮਾਥਾ ਸੁਣ ਰਿਹਾ ਹਟਾ ਜੀ ਕੀ ਹੈ ਭਾਈ ਦੂਰ ਭਗਾਨੇ ਕੇ ਲਈ ਹਮ ਸਭੀ ਦੇਸ਼ ਭਰ ਕੇ ਧਰਮ ਨਿਰਪੇਕਸ ਪਾਰਟੀਆਂ ਉਨਕੇ ਨੇਤਾ ਸਭ ਸੇ ਮੈਂ ਪ੍ਰਾਰਥਨਾ ਕਰਤਾ ਹੂੰ ਕਿ 47 ਕਾ ਸਥਿਤਿ ਮਤ ਹੋਣੇ ਦੇਣਾ 47 ਕੇ ਕੈਲੰਡਰ ਕੋ ਯਾਦ ਕਰੋ जब हमारा देश बिखरा था। आज धर्म और मजहब के नाम पर जो शक्तियाँ दिल्ली पर हावी होना चाहती हैं, अब हम फ्री हैं, पूरे देश में हर जगह घूम के मेरा माथा से हटा नहीं किसका? अरे मेरा हस्तिनापुर से दूर रखने का पूरा शक्ति हम लगाएंगे। लेकिन लालू जी जो कांग्रेस की जो हार हुई है आपको लगता है कांग्रेस पार्टी का कोई हार जीत ये लगा रहता है? नहीं, जो हार और जीत अच्छा दिन और बुरा दिन, आज हिम्मत नहीं हो रही है जो पार्टियां जीती है दिल्ली जैसे जगह में सरकार बनाने के लिए, जो गलत वादा किया मैं भी पढ़ते रहा, अब कोई हिम्मत नहीं कर रहा। खबरां दी दुनिया विच आओ, साडे नाल कदी भी ते कितों भी जुड़ो। आपां मिलांगे फेसबुक ते, असीं दिखांगे यूट्यूब ते, सानूं फॉलो करो ट्विटर ते। खबरां नाल जुड़े रहो दिन रात।